ਇੱਕ ਦਿਹਾੜੇ ਮੂਸਾ ਆਪਣੇ ਸੁਸਰ ਦੀਆਂ ਭੇਡਾਂ ਚਰਾਵਣ ਡਿਆ ਸੀ, ਜਿਸ ਵੇਲੇ ਉਹਨੇ ਇੱਕ ਬਲਦੀ ਹੋਈ ਝਾੜੀ ਵੇਖੀ। ਮੂਸਾ ਹੈਰਾਨ ਹੋਇਆ ਇਸ ਵਾਸਤੇ ਕਿ ਝਾੜੀ ਵਿੱਚੋਂ ਅੱਗ ਤੇ ਆਵਣ ਡਈ ਸੀ, ਪਰ ਉਹ ਸੜਦੀ ਨਾ ਸੀ। ਫਿਰ ਮੂਸਾ ਕੋਲ ਗਿਆ ਇਹ ਵੇਖਣ ਵਾਸਤੇ ਕਿ ਇਹ ਕੀ ਹੋਵਣ ਡਿਆ ਹੈ। ਉਸਨੇ ਇੱਕ ਆਵਾਜ਼ ਸੁਣੀ ਜਿਹੜੀ ਇਹ ਆਖਣ ਡਈ ਸੀ, ਮੂਸਾ ਕੋਲ ਨਾ ਆ ਤੇ ਆਪਣੀ ਜੁੱਤੀ ਲਾ ਦੇ, ਇਸ ਵਾਸਤੇ ਕਿ ਇਹ ਥਾਂ ਪਾ ਕੇ ਜਿੱਥੇ ਤੂੰ ਖਲੋਤਾ ਹੈ। ਮੈਂ ਖੁਦਾ ਵਾਂ, ਤੁਹਾਡੇ ਪਿਓ ਦਾਦੇ ਇਬਰਾਹਿਮ, ਇਜ਼ਹਾਕ ਤੇ ਯਾਕੂਬ ਦਾ ਖੁਦਾ। ਫਿਰ ਮੂਸਾ ਨੇ ਆਪਣਾ ਮੂੰਹ ਢੱਕਿਆ ਇਸ ਵਾਸਤੇ ਕਿ ਉਹ ਖੁਦਾ ਨੂੰ ਵੇਖਣ ਤੋਂ ਤੇ ਮਰਨ ਤੋਂ ਡਰਿਆ। ਖੁਦਾ ਨੇ ਫਰਮਾਇਆ, ਮੈਂ ਆਪਣੇ ਲੋਕਾਂ ਦੀ ਮੁਸ਼ਕਿਲ ਵੇਖੀ ਏ ਜੋ ਮਿਸਰੀ ਉਹਨਾਂ ਤੇ ਢਾਵਣ ਡੇ ਨੇ, ਤੇ ਮੈਂ ਉਹਨਾਂ ਦੀਆਂ ਆਵਾਜ਼ਾਂ ਤੇ ਚੀਕਾਂ ਸੁਣੀਆਂ ਨੇ ਇਸ ਵਾਸਤੇ ਕਿ ਉਹ ਮੁਸੀਬਤ ਵਿੱਚ ਨੇ। ਮੈਂ ਆਪਣੇ ਕੀਤੇ ਹੋਏ ਵਾਅਦੇ ਨੂੰ ਯਾਦ ਕੀਤਾ ਏ ਜਿਹੜਾ ਮੈਂ ਇਬਰਾਹਿਮ ਦੇ ਨਾਲ ਕੀਤਾ ਸੀ ਕਿ ਮੈਂ ਉਹਨੂੰ ਵਾਅਦੇ ਦੀ ਧਰਤੀ ਦੇਵਾਂਗਾ। ਇਹੋ ਹੀ ਵਜ੍ਹਾ ਹੈ ਕਿ ਮੈਂ ਉਹਨਾਂ ਨੂੰ ਬਚਾਉਣ ਦਾ ਫੈਸਲਾ ਕੀਤਾ ਏ। ਮੈਂ ਉਹਨਾਂ ਨੂੰ ਮਿਸਰ ਵਿੱਚੋਂ ਕੱਢਾਂਗਾ ਤੇ ਫਿਰ ਉਹਨਾਂ ਨੂੰ ਵਾਅਦਾ ਕੀਤੀ ਹੋਈ ਧਰਤੀ ਵਿੱਚ ਲੈ ਕੇ ਜਾਵਾਂਗਾ। ਤੇ ਹੁਣ ਮੈਂ ਤੈਨੂੰ ਫਿਰੌਨ ਦੇ ਕੋਲ ਭੇਜਾਂਗਾ, ਉਸ ਨੂੰ ਆਖੀ ਕਿ ਮੇਰੇ ਲੋਕਾਂ ਨੂੰ ਜਾਵਣ ਦੇ। ਮੂਸਾ ਨੇ ਆਖਿਆ ਕਿ ਮੈਂ ਕੌਣ ਆ ਕਿ ਤੂੰ ਮੈਨੂੰ ਫਿਰੌਨ ਦੇ ਕੋਲ ਭੇਜਣ ਡਿਆ ਏ? ਖੁਦਾ ਨੇ ਜਵਾਬ ਦਿੱਤਾ, ਮੈਂ ਤੇਰੇ ਨਾਲ ਹੋਵਾਂਗਾ, ਤੇ ਜਿਸ ਦਿਹਾੜੇ ਤੁਸੀਂ ਮਿਸਰ ਵਿੱਚੋਂ ਨਿਕਲੋਗੇ ਤੇ ਤੁਸੀਂ ਐਸੇ ਪਹਾੜ ਉੱਤੇ ਮੇਰੀ ਇਬਾਦਤ ਕਰੋਗੇ। ਉਸਨੇ ਆਖਿਆ ਕਿ ਜੇ ਮੈਂ ਉਹਨਾਂ ਲੋਕਾਂ ਦੇ ਕੋਲ ਪਰਤ ਕੇ ਜਾਵਾਂਗਾ ਤੇ ਉਹਨਾਂ ਨੂੰ ਆਖਾਂਗਾ ਕਿ ਸਾਡੇ ਵਡੇਰਿਆਂ ਦੇ ਖੁਦਾ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਏ, ਤੇ ਉਹ ਮੇਰੇ ਕੋਲੋਂ ਉਸ ਦਾ ਨਾਂ ਪੁੱਛਣਗੇ, ਤੇ ਫਿਰ ਮੈਂ ਕੀ ਜਵਾਬ ਦੇਵਾਂਗਾ? ਖੁਦਾ ਨੇ ਉਹਨੂੰ ਆਖਿਆ, ਉਹਨਾਂ ਨੂੰ ਆਖੀ ਕਿ ਉਹ ਜਿਸ ਦਾ ਨਾਂ ਏ ਮੈਂ ਹਾਂ, ਉਹਨੇ ਮੈਨੂੰ ਭੇਜਿਆ ਏ। ਫਿਰ ਮੂਸਾ ਨੇ ਆਖਿਆ, ਜੇ ਉਹ ਮੇਰੀ ਗੱਲ ਨਾ ਸੁਣਨ ਤੇ ਮੇਰਾ ਯਕੀਨ ਨਾ ਕਰਨ ਕਿ ਖੁਦਾ ਮੇਰੇ ਉੱਤੇ ਜ਼ਾਹਰ ਹੋਇਆ ਏ, ਤੇ ਮੈਂ ਕੀ ਕਰਾਂਗਾ? ਖੁਦਾ ਨੇ ਉਸ ਨੂੰ ਆਖਿਆ ਕਿ ਤੇਰੇ ਹੱਥ ਵਿੱਚ ਕੀ ਏ? ਮੂਸਾ ਨੇ ਆਖਿਆ, ਲਾਠੀ। ਉਸਨੇ ਆਖਿਆ, ਇਹਨੂੰ ਸੁੱਟ ਦੇ। ਉਸੇ ਵੇਲੇ ਲਾਠੀ ਸੱਪ ਬਣ ਗਈ। ਉਸਨੇ ਉਹਨੂੰ ਇਹ ਵੀ ਆਖਿਆ ਕਿ ਇਹਨੂੰ ਦੁਬਾਰਾ ਫੜ। ਮੂਸਾ ਨੇ ਸੱਪ ਫੜਿਆ ਤੇ ਉਹ ਉਸੇ ਵੇਲੇ ਲਾਠੀ ਵਿੱਚ ਬਦਲ ਗਿਆ। ਖੁਦਾ ਨੇ ਉਸ ਨੂੰ ਆਖਿਆ ਕਿ ਤੂੰ ਇੰਜ ਕਰੀ ਤਾਂ ਕਿ ਉਹਨਾਂ ਨੂੰ ਪਤਾ ਚੱਲ ਜਾਵੇ ਕਿ ਉਹਨਾਂ ਦੇ ਵਡੇਰਿਆਂ ਦਾ ਖੁਦਾ ਉਹਨਾਂ ਤੇ ਜ਼ਾਹਰ ਹੋਇਆ ਏ। ਉਸਨੇ ਉਹਨੂੰ ਇੱਕ ਹੋਰ ਮੌਜਜ਼ਾ ਦਿੱਤਾ। ਉਸਨੇ ਆਖਿਆ ਕਿ ਆਪਣਾ ਹੱਥ ਆਪਣੇ ਚੋਗੇ ਦੇ ਥੱਲੇ ਰੱਖ ਤੇ ਫਿਰ ਬਾਹਰ ਕੱਢ। ਮੂਸਾ ਨੇ ਉਂਝ ਕੀਤਾ ਜਿਵੇਂ ਖੁਦਾ ਨੇ ਉਹਨੂੰ ਕਰਨ ਵਾਸਤੇ ਆਖਿਆ ਸੀ। ਜਿਸ ਵੇਲੇ ਉਹਨੇ ਆਪਣਾ ਹੱਥ ਚੋਗੇ ਵਿੱਚ ਪਾ ਕੇ ਬਾਹਰ ਕੱਢਿਆ ਤੇ ਉਹਦੇ ਹੱਥ ਉੱਤੇ ਕੋੜ ਹੋ ਗਿਆ, ਤੇ ਜਦੋਂ ਉਹਨੇ ਆਪਣਾ ਹੱਥ ਦੁਬਾਰਾ ਚੋਗੇ ਵਿੱਚ ਪਾ ਕੇ ਬਾਹਰ ਕੱਢਿਆ ਤੇ ਉਹ ਦੁਬਾਰਾ ਪਹਿਲੇ ਵਾਂਗੂ ਹੋ ਗਿਆ। ਖੁਦਾ ਨੇ ਉਹਨੂੰ ਆਖਿਆ, ਜੇ ਉਹ ਇਹਨਾਂ ਮੌਜਜ਼ਿਆਂ ਦਾ ਵੀ ਯਕੀਨ ਨਾ ਕਰਨ ਤੇ ਨੀਲ ਦੇ ਦਰਿਆ ਵਿੱਚੋਂ ਥੋੜਾ ਜਿਹਾ ਪਾਣੀ ਲਵੀਂ ਤੇ ਉਹਨੂੰ ਜ਼ਮੀਨ ਉੱਤੇ ਰੋੜ ਦਵੀਂ ਤੇ ਉਹ ਖੂਨ ਬਣ ਜਾਵੇਗਾ। ਮੂਸਾ ਨੇ ਖੁਦਾ ਨੂੰ ਆਖਿਆ, ਐ ਖੁਦਾਵੰਦ, ਤੂੰ ਤੇ ਜਾਣਦਾ ਏ ਕਿ ਮੈਂ ਬੋਲ ਨਹੀਂ ਸਕਦਾ, ਮੈਂ ਤੋਤਲਾ ਵਾਂ ਤੇ ਦਰੁਸਤ ਗੱਲਬਾਤ ਨਹੀਂ ਕਰ ਸਕਦਾ, ਤੂੰ ਕਿਸੇ ਹੋਰ ਨੂੰ ਭੇਜ ਦੇ। ਖੁਦਾ ਨੇ ਉਹਨੂੰ ਆਖਿਆ ਕਿ ਮੈਂ ਆਪਣਾ ਕਲਾਮ ਤੇਰੇ ਮੂੰਹ ਵਿੱਚ ਰੱਖਾਂਗਾ ਤੇ ਤੇਰੇ ਭਰਾ ਹਾਰੂਨ ਨੂੰ ਤੇਰੇ ਨਾਲ ਭੇਜਾਂਗਾ, ਤੇ ਤੂੰ ਉਸ ਨੂੰ ਦੱਸੀ ਕਿ ਲੋਕਾਂ ਨੂੰ ਕੀ ਆਖਣਾ ਏ। ਮੂਸਾ ਮਹੱਲ ਵਿੱਚ ਰਹਿੰਦਾ ਸੀ, ਲੇਕਿਨ ਫਿਰ ਚਰਵਾਹਾ ਬਣ ਗਿਆ। ਖੁਦਾਵੰਦ ਨੇ ਮੂਸਾ ਦੀ ਜ਼ਿੰਦਗੀ ਦਾ ਇਹ ਮਨਸੂਬਾ ਕਿਸ ਤਰ੍ਹਾਂ ਬਦਲ ਦਿੱਤਾ ਤਾਂ ਕਿ ਉਹ ਉਸ ਦੇ ਵਸੀਲੇ ਆਪਣੇ ਸਾਰੇ ਲੋਕਾਂ ਨੂੰ ਬਚਾਵੇ। ਖੁਦਾ ਦਾ ਮਨਸੂਬਾ ਸੀ ਕਿ ਆਪਣੇ ਲੋਕਾਂ ਨੂੰ 400 ਵਰਿਆਂ ਦੀ ਗੁਲਾਮੀ ਤੋਂ ਰਿਹਾਈ ਦੇਵੇ ਤੇ ਉਹਨਾਂ ਨੂੰ ਮਿਸਰ ਦੇ ਮੁਲਕ ਵਿੱਚੋਂ ਬਾਹਰ ਕੱਢ ਲਿਆਵੇ। ਤੁਹਾਡਾ ਕੀ ਖਿਆਲ ਹੈ ਕਿ ਕਿਵੇਂ ਖੁਦਾ ਨੇ ਐਡਾ ਵੱਡਾ ਮਨਸੂਬਾ ਪੂਰਾ ਕਰਨ ਵਾਸਤੇ ਇੱਕ ਕਮਜ਼ੋਰ ਤੇ ਤੋਤਲੇ ਬੋਲਣ ਵਾਲੇ ਨੂੰ ਚੁਣਿਆ? ਤੁਸੀਂ ਮੂਸਾ ਦੀ ਕਹਾਣੀ ਵਿੱਚੋਂ ਆਪਣੀ ਜ਼ਿੰਦਗੀ ਦੇ ਉਹਨਾਂ ਵੇਲਿਆਂ ਵਾਸਤੇ ਖੁਦਾ ਦਾ ਕੀ ਪੈਗਾਮ ਪਾਉਂਦੇ ਹੋ ਜਿਹੜੇ ਔਖੇ ਹੁੰਦੇ ਨੇ?